ਤੀਲਾ ਮਾਲਾ ਕਰਦਾ ਗਿਆ ਤੈਨੂੰ ਮੂੰਹ ਵੱਲ ਵੇਦੇ ਕੱਲ ਦਾ ਤੂੰ ਰੁੱਸਿਆ ਆ ਨਾ ਤੂੰ ਕੋ ਖਾਂਦਾ ਤੇਰੀ ਬੁੜੀ ਆਂਦੀ ਖਾਂਦਾ ਕੋ ਨੀ ਕੋ ਮਰ ਜਾਏਗਾ ਤੇ ਫਿੱਟਿਆ ਤੂੰ ਝੋਟੇ ਤਰ੍ਹਾਂ ਪਿਆ ਤੇਰੇ ਨਾਲ ਸਾਡਾ ਸਦੀਆਂ ਧੋਏ ਪਿਆਰ ਮੇਰਿਆ ਬੇਲਿਆ ਤੂੰ ਸਾਡੇ ਆਖੇ ਲੱਗ ਜਾ ਚੱਲੀਏ ਘਰ ਨੂੰ ਆ ਜਾ ਮਿੰਟ ਵਾਲੀ ਗੱਲ ਹੀ ਤੁਰਪਾ ਆ ਚੱਲ ਗਏ ਯਾਰ ਤੁਰਦਾ ਕਿਉਂ ਨੀ ਗਾ ਭੁੱਖਾ ਯਾਰ ਕਲ ਰੋਟੀ ਨੀ ਕਰਦੀ ਖਵਾਈ ਹੈ ਯਾਰ ਐਵੇਂ ਥੋੜ੍ਹਾ ਗੱਡੀਆਂ ਕੋ ਨੀ ਪੁੱਤ ਤੈਨੂੰ ਘਰੇ ਜਾ ਕੇ ਰਜਾਉਣੇ ਆ ਮੇਰਾ ਡੈਡੀ ਬੰਦੇ ਕੋਲੇ ਜਾਂਦਾ ਰਿਹਾ ਤੇ ਕਹਿੰਦਾ ਸਾਹਿਬ ਮੈਨੂੰ 5 ਰੁਪਏ ਦਿਓ ਮੈਂ ਬਹੁਤ ਦਿਨਾਂ ਹੋਏ ਢਿੱਡ ਭਰ ਕੇ ਰੋਟੀ ਨਹੀਂ ਖਾਧੀ ਉਹ ਕਹਿੰਦਾ ਚੱਕ 10 ਰੁਪਏ ਤੇ ਕਹਿੰਦਾ ਮੈਨੂੰ ਜਗ੍ਹਾ ਦੱਸ ਜਿੱਥੇ 5 ਰੁਪਿਆਂ 'ਚ ਢਿੱਡ ਭਰ ਕੇ ਰੋਟੀ ਮਿਲਦੀ ਆ ਹੋਏ ਬਾਈ ਮੇਰਾ ਦੋਸਤ ਹੈ ਯਾਰ ਇੱਕ ਚਲੋ ਠੀਕ ਆ ਵਧੀਆ ਕੰਮ ਧੰਦਾ ਕਰਦਾ ਆਪਦਾ ਪਰ ਯਾਰ ਟਿਕਟੋਕ ਦਾ ਐਡਾ ਸ਼ੌਕੀਨ ਉਜੇ ਉਸਦੀ ਮਰਜ਼ੀ ਕੰਡੀਸ਼ਨ 'ਚ ਹੋਵੇ ਉਹਨੇ ਟਿਕਟੋਕ ਵਾਲੀ ਵੀਡੀਓ ਬਣਾਉਣੀ ਹੈ ਅਤੇ ਤੁਹਾਨੂੰ ਮਿਲੇ ਨਾ ਸਮਝਾਇਓ ਜ਼ਰੂਰ ਯਾਰ ਹੈ ਠੀਕ ਆ ਨਹੀਂ ਬਾਈ ਫੋਨ ਹੈ ਅਸੀਂ ਫੋਨ ਬੇਬੇ ਕਿਵੇਂ ਆ ਕੀ ਕਰਦੀ ਸੀ ਮੈਂ ਕਿੱਥੇ ਲੜਦਾਂਗਾ ਪੱਪੂਏ ਚੱਲ ਅੱਜ ਆਪਣੀ ਘਰਵਾਲੀ ਦੀ ਤਰੀਫ ਦੇ ਵਿੱਚ ਕੁਛ ਸੁਣਾ ਠੀਕ ਆ ਮਾਸਟਰ ਜੀ ਪਤਨੀ ਕਰਕੀ ਆਣੀ ਹੈ ਕਰਦੀ ਆਪਣੀ ਮਨਮਾਣੀ ਹੈ ਕੰਮ ਨੂੰ ਆਖੋ ਤਾਂ ਚਿੜ ਜਾਏਗੀ ਸ਼ੋਪਿੰਗ ਨੂੰ ਆਖੋ ਤਾਂ ਖਿੜ ਜਾਏਗੀ ਡਾਕਟਰ ਸਾਹਿਬ ਜੀ ਆ ਮੇਰੇ 3 ਦੰਦ ਟੁੱਟ ਗਏ ਆ ਜੀ ਉਹ ਅੱਛਾ 3 ਦੰਦ ਟੁੱਟ ਗਏ ਪਰ ਟੁੱਟੇ ਕਿਵੇਂ ਜੀ ਘਰ ਵਾਲੀ ਨੇ ਰੋਟੀ ਬਾਲੀ ਕਰੜੀ ਜੀ ਬਣਾਤੀ ਸੀ ਜੀ ਤੇ ਖਾਣ ਤੋਂ ਮਨਾ ਕਰ ਦਿੰਦੇ ਉਹ ਚੁੰਡੀ ਮੋਇਆ ਮਨਾ ਹੀ ਕੀਤਾ ਸੀ ਤਾਂ ਹੀ ਭੰਨੇ ਆ ਉਹ ਅੰਬ ਲੈ ਲਓ ਭਾਊ 35 ਰੁਪਏ ਕਿਲੋ ਉਹ ਲੰਗਰ ਲਾਤਾ ਅੱਜ ਲੰਗਰ ਇਹ ਅੱਧੇ ਅੰਬ ਵੇਚ ਦੇਣੇ ਆ ਤੇ ਅੱਧੇ ਰੱਬ ਦੇ ਲੇਖੇ ਲਾ ਦੇਣੇ ਚੰਡੀਗੜ੍ਹ ਦੇ ਵਿੱਚ ਮੀਂਹ ਪਾਤਾ ਭਾਊ ਅੰਬ ਲੈ ਲਓ ਉਹ 60 ਰੁਪਏ ਕਿਲੋ 60 ਰੁਪਏ ਕਿਲੋ ਉਹ ਬੇਦੀ ਸਾਹਿਬ 2 ਕਿਲੋ ਪੁਆੜਾ ਫਤਿਹਗੜ੍ਹ ਗੈਰੀ ਲੈ ਜੀ ਆਪਣੇ ਆਪਣੇ ਘੋੜੀ ਨੂੰ ਵੀ ਦੇ ਮਾੜਾ ਘੋੜੀ ਨੂੰ ਵੀ ਬਾਈ ਜੀ ਅੰਬ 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 ਉਹ ਅੰਬ 70 ਰੁਪਏ ਕਿਲੋ 70 ਰੁਪਏ ਕਿਲੋ ਉਹ ਆ ਜਾਓ ਭਾਈ ਜੀ ਅੰਬ ਆ ਚੰਡੀਗੜ੍ਹ ਦੇ ਬੜੇ ਵਧੀਆ ਅੰਬ ਆ ਚੂਪਣ ਨੂੰ ਪੂਰੇ ਸਵਾਦ ਆ ਜਾਓ ਭਾਊ ਆ ਜਾਓ